हाँ जी भीर जी, सर्वे सस्कल जी, संदीप डेयरी फार्म थोड़ा बहुत बहुत वेलकम है जी। भीर जी, अभी अपनी विजिट हैगी पिंड धवान, जिला गुरदासपुर पैंदा जी, तहसील बटाला। भिंदे भाई कहते बल्लू भाई को आ चुके जी। अच्छ फिर आप अज बाइय को फिर कोई 5-6 के लगभग पशु सेल आते आओ। हूँ बाई जी ने गलबात करिए कि प्राइस की आते मिलक रिकॉर्ड आ। उस तो पहले भीर जी रिक्वेस्ट करें, तो पहलों कितने आके चॉइस जरूर करो, पास करो, पूरी तसली नहीं खरीदो। वाह वाह भी जी, यही बेनती कर दें, चॉइस करे ले जाओ। देखो तुम पैसे लाने होंगे जी, ठीक है जी, कि अपना हक बनता चॉइस करने का, ठीक है जी। कोई यकीन है, पूरी तसली आ, वो तुम आ रही खरीदारी कर सकते आज मेरे, ठीक है कि नहीं। हम आप बाई जी ने गलबात करिए, तो नाले वीडियो वो तो शेयर कर दिया करो, ठीक है जी। चलो बाई जी, सत श्रीकाल जी। सत सुनाओ, बस ठीक ठाक भाई, सत श्रीकाल जी। ठीक मैं पहले बाई जी ने बुला रही है, सत श्रीकाल बाई जी ने पहले बुलाया क्या नहीं जी। आज अगे आज भाई जी, अगे होर सुनाओ भाई जी। चलो होर सुनाओ जी, बस ठीक है। मेरा बस धुप धुप लगन लग गई होना, आ गई गर्मी। चलो वधिया है ना भाई जी। हाँ जी हाँ, आज फिर भाई बापू है बिलकुल सही गल भाई, बिलकुल सही गल। चलो होर सुनाओ जी, बस वधिया भाजी। चलो आज करी शुरू फिर जी, करो जी करो। बिलकुल जी बिलकुल, 200-250 किलोमीटर जानी है ना, पैसे पाने पैने। बिलकुल सही, सारी पेमेंट पानी पैनी पानी, कोई डंगर की कमी पेशी होगी तो साडी जिम्मेवारी। बिलकुल जी आप आज है ना जी। हां जी चलो, मर्जी है जी, अपनी गड्डी लेके आनी है। हां जी, गड्डियां वाले ड्राइवर ने उससे जो पेमेंट पै गई, कई कह दें तुम पैसे पा दे, डंगर नहीं लगना, ठीक है जी। अभी करने डंगर ना, ना बिल्कुल, जो किसी पेमेंट पै गई उसने कलाना डंगर, बिलकुल जी चाहिए। चलो आप ले आओ, है ना, चलो करो शुरू जी। हाँ जी भाजी, दूजा सूबा वा, ठीक है, थाने दे पांच चार ही है, चार ही है, ठीक है ठीक है। बहुत चवाई चंगी थोड़ी जी। हाँ जी, चलो कटो बार भाजी। भाजी फिर मालवा के इथो ही भाजी, देखो माल सारा ही मालवे वाला, हां जी, हां लोग लिया जी, माल सारा मालवे पर लिया लोकल बाई ने, वेखो जात वाली झोटी आ, सोहनी झोटी आ, आखे लेवा वेखो जी, तुम बस कोई भूत छटा नहीं, कहीं नहीं देखो, चवाई बड़ी बहुत चंगा लगा है, पूरी चवाई बढ़िया, आजो आजो भाजी, आजो बल्ली जी, आज आज बल्ली दो बैठे जी, हैं आज इधर नेड़े नहीं आए, वो भी नाल ले गए बल्ली जी, ओह और तुम मारा से ना अंदर, कुत्ते दो बैठे थे अज। चलो हाँ जी भाजी, देखो माल बाहर होना तेज, हाँ जी बिलकुल घट लगती पई आ, हाँ जी झोटी बाली चंगी आ, हाँ जी मुल इहदा जायज ही करना वा, बिल्कुल जी 85 नहीं 75 हजार,
दो तीन वीर से मेनू फोन आए कोई 80 लावे 81 लावे कहते हाँ। यार तू 15 किलो पहले ना क्या वा हाँ। इन्हें दुध देना नहीं भाजी फिर मैं भी ओदी ना बड़ी जेल फड़ी मैं नहीं वेची झोटी अच्छा मैं झोटी अज वीडियो च पाउनी सी झोटी हाँ। बेक गई ऊपर हाँ, ठीक है भाजी झोटी सवा के मैं बंदे ने थोके माल खड़ दे वीडियो च आए वेख के हाँ जी चवा दिना की सुई थले 15 किलो दुध दी 97 दी वेची अच्छा किथे 90 रेट पाया हां सही है 97 दी वेची बल्लू दे हुंदे ही वेची हां जी हां जी वाकई गल अच्छा जी दे हुंदे पैसे फड़े आ हां 15 ही किलो मिल के दित्ता झोटी बाला नहीं 12 13 किलो दुध दऊ चलो ठीक है ए दसो जी ए झोटी काल दी सुई भाजी हां जी नाडू नाल कट्टी दा कट्टियां दिना मगर कट्टियां दिना मगर देखो केड़ा नाडू नाल भाजी हां ओ नाडू गिल्ला नाडू बच्चे भाजी आ देखो जी ते दुध किन्ना भाजी इथले भाजी बोला जेड़ा 8-9 किलो 8-9 किलो बोला भाई जेड़ा बोला हां जी दुध नहीं है जे बने हां बोला जी हां जी हां जी बने झोड़ियां दे दुते आउनी है जी हां बिल्कुल देखे दुध नहीं बने झोड़ियां दे ते लेवा इंदे बड़ा बड़ा बच्चा नु मुंह मा मार के बच्चे हां ठीक है जी हां जी अरे भाई बोले बड़े सोहने सोहने लेवे है ना जी हां जी हां जी आ देखो जी आजो भाजी देखो चड्डा भाजी करा साफ है हां पूरा साफ है बल्लू जी ठीक है ਉਹਦੇ ਦੁੱਧ ਤੇ ਮਈ ਜਾਂਦੀ ਭਾਜੀ ਦੇਣ ਲੈ ਜਾਂਦੀ 8-7 ਲੈ ਜਾਂਦੇ ਭਾਜੀ ਹਾਂਜੀ ਸਾਜੀ ਮਈਆਂ ਦੇ ਆ ਚਲੋ ਘਰਾਂ ਵਾਲਿਆਂ ਕੋ ਸੂਈਆਂ ਜਦੋਂ ਹੁੰਦੀਆਂ ਨਾ ਉਤੇ 8-8 ਦਿਨ ਮਈਆਂ 10 ਦਿਨ ਹੁੰਦੇ ਨਹੀਂ ਅਸੀਂ ਟੱਕੀ ਟੁੱਕੀ ਫੇਰ ਕੇ ਤੇ ਲਸ਼ਕਾਈਆਂ ਹੁੰਦੀਆਂ ਵਾ ਹਾਂਜੀ ਤੇ ਕੱਲ ਦੀ ਝੋਟੀ ਸੂਈ ਆ ਤੇ ਦੁੱਧ ਦੇ ਦੇਗੀ 12 ਕਿਲੋ ਝੋਟੀ ਬਹੁਤ ਚੰਗੀ ਆ ਠੀਕ ਹੈ ਭਾਜੀ ਹਾਂਜੀ ਕਰੋ ਜੀ ਹੁਕਮ ਮੁੱਲ ਭਾਜੀ ਇਹਦਾ 75000 ਵਾ 75000 72000 ਦੀ ਦੇਣੀ ਆ ਛੱਡ ਦੋ ਕੋਈ ਨਹੀਂ ਬਸ ਛੱਡ ਛੱਡ ਦੇ ਬਸ ਬਾਲਾ ਨਹੀਂ ਪਕਣਾ ਛੱਡ ਦੇ ਕਰ ਹਾਂਜੀ ਹਾਂਜੀ ਭਾਜੀ ਆ ਝੋਟੀ ਪਿਓਰ ਜੈਡ ਬਲੈਕ ਰਾਸਤਾਂ ਦੀ ਝੋਟੀ ਆ ਅੱਛਾ ਰਾਸਤਾਂ ਦੀ ਸਾਰੀਆਂ ਮਈਆਂ ਰਾਸਤਾਂ ਨੂੰ ਲਿਆਦੀਆਂ ਨੇ ਅੱਛਾ ਹਾਂਜੀ ਉਹਨਾਂ ਬੰਦਿਆਂ ਸਾਰਾ ਮਾਲ ਉਤਰਦਾ ਇੱਕ ਵਾਲ ਝੋਟੀ ਦਾ ਨਹੀਂ ਚਟਾ ਨਹੀਂ ਨਹੀਂ ਹੈ ਪਿਓਰ ਜੈਡ ਬਲੈਕ ਝੋਟੀ ਆ ਵੱਡੀ ਝੋਟੀ ਆ ਵੱਡੀ ਆ ਜੀ 20 ਦਿਨ ਦੀ ਕੱਟੀ ਆ ਅੱਛਾ ਕੱਟੀ ਵੀ ਬਹੁਤ ਸੋਹਣੀ ਪਿੱਛੇ ਹਾਂਜੀ 20 ਦਿਨਾਂ ਦਾ ਬੱਚਾ ਵਾ ਹਾਂਜੀ ਚਾਰੇ ਡੰਗਰ ਸੋਏ ਆ ਹਾਂਜੀ ਇਸ ਚ ਭੂਰ ਛੱਟਾ ਕੋਈ ਥਣ ਨਹੀਂ ਵੱਧ ਘੱਟ ਕੋਈ ਨਾਟ ਗਿਲਟੀ ਨਹੀਂ ਠੀਕ ਆ ਹਾਂਜੀ ਪੋਲੀਆਂ ਮਈਆਂ ਹੋਣਗੀਆਂ ਰੂਮਰ ਗੀਆਂ ਚਲੋ 11 ਕਿਲੋ ਝੋਟੀ ਕੋ ਦੁੱਧ ਉਹ ਵੱਡੀ ਝੋਟੀ ਆ ਵੱਡੀ ਝੋਟੀ ਦੀ 11 ਕਿਲੋ ਦੁੱਧ ਆ ਜੀ ਆ ਵੇਖੋ ਲੈਵਾ ਦੇਖੋ ਤੇ ਚਵਾਪ ਸਮਾ ਪਿਓਰ ਜੈਡ ਬਲੈਕ ਹੈ ਜੀ ਨਾਲੇ ਬਹੁਤ ਭਾਰੀ ਮਾਲ ਲਿਆਂਦਾ ਉਹਨਾਂ ਬੰਦੇ ਠੀਕ ਆ ਭਾਜੀ ਦੇਖੋ ਰਾਸਤਾਂ ਦੀ ਝੋਟੀਆਂ ਜੀ ਹਾਂਜੀ ਵੱਡੀ ਝੋਟੀ ਆ ਸਾਰਾ ਹੀ ਮਾਲ ਉਹਨਾਂ ਕੋ ਬਾਜਾ ਉਤਰਦਾ ਆ ਜਾਓ ਦੇਖੋ ਝੋਟੀ ਨੱਥ ਨਹੀਂ ਵੱਜੀ ਗਈ ਨਹੀਂ ਲੈ ਨਹੀਂ ਬਿਲਕੁਲ ਜੀ ਪਾ ਠੀਕ ਆ ਤੇ ਬਾਜੀ ਫਿਰ ਹਾਂਜੀ ਬਾਜੀ ਭਾਜੀ ਝੋਟੀ ਬਾੜੀ ਵੱਡੀ ਆ ਕੋਈ 80-90 ਨਹੀਂ ਮੁੱਲ ਕਰਨਾ ਹਾਂਜੀ ਤੁਹਾਨੂੰ ਪਤਾ ਹੀ ਆ ਮੁੱਲ 75 ਦੇਣੀ ਬਤਲਦੀ ਆ ਬੱਲੇ 54000 ਛੋੜ ਇੱਕੋ ਫਿਕਸ ਰੇਟ ਇਹਨਾਂ ਦੇ ਅੱਜ 71000 ਵਾਹ ਜੀ ਵੇਖੋ ਵੱਡੀ ਝੋਟੀ ਆ ਜੀ ਵੱਡੀਆਂ ਝੋਟੀਆਂ ਰੇਟ ਘੱਟ ਆ ਪੂਰੇ 70 ਦੀ ਪੂਰੇ 70000 ਦੀ ਭਾਈ ਤੇਰਾ ਕੇ ਚੱਲ ਵੀ ਅੱਜ ਕੋਈ ਧਾਰੋ ਨੇ ਮਾਰੇ ਥੱਲੇ ਆਪਣਾ ਮਾਰਿਆ ਹੋਵੇ ਅੱਛਾ ਜਿਹੜੀ ਮਰਜ਼ੀ ਮਹੀ ਮੰਗਾਲੇ ਕਿਸ ਭੂਰ ਛਟਾ ਰੂ ਵਰਗੀਆਂ ਪੋਲੀਆਂ ਪੂਰਾ ਦਾਵਾ ਆਪਣਾ ਕਈ ਕਹਿ ਦਿੰਦੇ ਆ ਨਾ ਵੀ ਮਹੀਆਂ ਪੋਲੀਆਂ ਚਾਹੀਦੀਆਂ ਹਾਂਜੀ ਬਿਲਕੁਲ ਹੀ ਮਹੀਆਂ ਚਲੋ ਫਿਰ ਬੱਲੂ ਜੀ ਆਏਗਾ 1000 ਰੁਪਏ ਹੋਰ ਛੱਡ ਦੋ ਛੱਡ ਦੋ ਸ਼ੁਕਰ ਵੇਖੀ ਜਾਓ ਬੱਲੂ ਜੀ ਪਰ ਜਾਇਜ਼ ਕੰਮ ਨਾ ਜੀ ਜਾਇਜ਼ ਕੰਮ ਵੀ ਕਰੀ ਲੈ ਆਪਣੀ ਵਾਈਫ ਦੀ ਇੰਨੀ ਕਿਰਪਾ ਆ ਵੀ ਮਾਲ ਆਪਾਂ ਲਿਆਉਣੇ ਤਾਂ ਮਿੰਟੋ ਮੜੀ ਮਾਰੇ ਕੱਪੜਾ ਵਿਕ ਜਾਵੇ ਕੱਲ ਸਾਡੇ ਡੰਗਰ 3 ਮਿੰਟੋ ਮੜੀ ਆਇਆ ਵੇਖਿਆ ਵੀ ਕਿੱਦਾਂ ਹੋਣਾ ਅੱਛਾ ਅਰੇ ਕੱਪੜਾ ਵੇਖਿਆ ਮਿੰਟੋ ਮੜੀ ਗਈਆਂ ਤਾਂ ਫਿਰ ਬਲੂ ਪੂਰਾ ਫਾਇਦਾ ਹੁੰਦਾ ਭਾਈ ਉਹਦੀ ਵੀਡੀਓ ਆਪਣੀ ਕੈਂਸਲ ਹੋ ਗਈ ਹਾਂਜੀ ਹੋ ਗਈ ਫਿਰ ਉਹ ਤੋਂ ਮਗਰੋਂ ਘੱਟ ਤੋਂ ਘੱਟ ਵੀ ਤੇ ਗਾਵਾਂ ਹੀ 20-25 ਚਲੋ ਕੋਈ ਗੱਲ ਨਹੀਂ ਐ ਹੀ ਹੁੰਦਾ ਭਾਜੀ ਰੱਬ ਦੀ ਬਹੁਤ ਕਿਰਪਾ ਹੈ ਜੀ ਐ ਨਜ਼ਾਰੇ ਬੰਦੇ ਪੂਰੇ ਪਰਸੋਂ ਸਾਮਾਂ ਦੀ ਪਹਿਲੇ ਸੂਏ ਬੈਠ ਸੂਈ ਆ ਆ ਦੇਖੋ ਭਾਜੀ ਇਹਦਾ ਦੇਖੋ ਥਾਣ ਵੇਖ ਲਓ ਜੀ ਚੈੱਕ ਕਰ ਲਓ ਠੰਡੀ ਪੂਰੀ ਬੈੜ ਵੇਖੋ ਲਓ ਭਾਜੀ ਵੇਖੋ ਬੱਚੀ ਮਾਰ ਇਹ ਨਹੀਂ ਭਾਜੀ ਬੱਛਾ ਚੁੱਪ ਰਹਿ ਗਿਆ ਨਾਲੂ ਨਾਲ ਹਾਂ 10 ਕਿਲੋ ਬੋਲੀ ਤਿਆਰ ਜੋ 10 ਕਿਲੋ ਬੋਲਾ ਹੈ ਜੀ ਆ ਵੇਖੋ ਰੰਗ ਰੰਗ ਬੜਾ ਪਿਆਰਾ ਬੈੜ ਦਾ ਆ ਦੇਖ ਦੇਖੋ
ਬਲੂ ਨਾਲ ਮੋਟਰਸਾਈਕਲ ਲੈ ਲੈ ਨਵਾਂ ਤੁਸੀਂ ਹਾਂਜੀ ਨਵਾਂ ਮੋਟਰਸਾਈਕਲ ਲੈ ਲਿਆ ਕਿਹਦੇ ਤੁਸੀਂ ਨਹੀਂ ਮੇਰੇ ਕੋਲ ਅੱਗੇ ਨਵਾਂ ਮੋਟਰਸਾਈਕਲ ਭਾਈ ਅੱਛਾ ਹਾਂ ਸਪਲੈਂਡਰ ਮੋਟਰਸਾਈਕਲ ਅੱਜ ਸਟੋਰੀਆਂ ਬਾਈ ਨੇ ਨਾ ਤੂੰ ਪਾਣੇ ਨੇ ਸਟੋਰੀਆਂ ਸੀ ਹਾਂਜੀ ਬਾਈ ਨੇ ਬਲੂ ਜੀ ਨੇ ਸਟੋਰੀਆਂ ਬਹੁਤ ਪਾਉਂਦੇ ਆ ਮੋਟਰਸਾਈਕਲ ਮੇਰੇ ਲੈਣੇ ਹੁੰਦਾ ਹਾਂਜੀ ਹਾਂ ਮੈੜੀ ਬੌਲੀ ਚੰਗੀ ਆ ਸੀਲ ਠੰਡੀ ਬੜੀ ਆ ਬਾ ਠੀਕ ਹੈ ਜੀ ਬਹੁਤ ਚੰਗਾ ਵਾ ਚਲੋ ਇਹ ਮਗਰ ਬੱਚਾ ਵਾ ਹਾਂਜੀ ਕਰੋ ਭਾਜੀ ਹੁਕਮ ਰੇ ਬੰਦ ਕਰ ਦੋ ਕੋਈ ਨਹੀਂ ਭਾਜੀ ਮੁੱਲ ਬਿਲਕੁਲ ਹੀ ਛੋਟਾ ਜਿਹਾ ਪਾਉਣਾ ਵੈਟ ਦਾ ਜਿਹੜਾ ਵੀਰ ਦਾ ਕਿਸੇ ਦਾ ਫੋਨ ਆਇਆ ਉਹਨਾਂ ਸੌਦਾ ਹੀ ਹੋ ਜੀ ਹਾਂਜੀ ਤੇ ਜਿਹੜਾ ਬੰਦਾ ਲੈ ਜਾਵੇ ਬਸ ਮੁੱਲ ਇਹਦਾ 35000 ਹਾਂ 33000 ਦੀ 1000 ਉਹ ਚੋਂ ਛੋੜ 32000 ਰੁਪਏ ਦੀ ਬਿਲਕੁਲ ਹੀ ਰੇਟ ਉਹ ਪਾਤਾ ਵਾ ਲੈਣ ਦੇਣ ਵਾਲਾ ਹੀ ਭਾਜੀ ਬਿਲਕੁਲ ਫਿਕਸ ਹੀ ਪਾਤਾ ਵੀ ਜਿਹੜਾ ਕੋਈ ਫਿਕਸ ਰੇਟ ਹੀ ਕਰਦਾ ਬਾਈ ਨੇ ਜਿਹੜਾ ਚੱਕ ਦੇ ਨੇ ਫੱਟੇ ਟਾਈਮ ਸਿਰ ਪਹਿਲੇ ਹਾਂਜੀ ਪਹਿਲੇ ਮਤਲਬ ਮੈਸੇਜ ਆਣ ਤੇ ਬਸ ਮੈਸੇਜ ਆਣ ਤੇ ਪਹਿਲਾਂ ਹੀ ਬਸ ਹਾਂ ਨਾ ਹੀ ਪੈਂਦਾ ਛੋਟਾ ਜਿਹਾ ਮੋਟਾ ਪਾਉਂਦਾ ਨਹੀਂ ਛੋਟਾ ਜਿਹਾ ਹੀ ਤੇ ਉਹਦਾ ਵੀ ਹੈਗੀ ਛੋਟੇ ਜਿਹਾ ਆ ਜਾਓ ਆ ਜਾਓ ਦੇਖੋ ਜੀ ਬਾਈ ਨੇ ਜਾਇਜ਼ ਕੀ ਮਤਲਬ ਪਸ਼ੂ ਹੁੰਦੇ ਜੀ ਚਲੋ ਐ ਕੀ ਨਹੀਂ ਹਰ ਵਾਰ ਹੀ ਹੁੰਦੇ ਆ ਗਾਂ ਕਿਸੇ ਨੇ ਸਾਂਭੀ ਨਹੀਂ ਥੋੜੀ ਜੀ ਹਾਂਜੀ ਗੱਬਣਾ ਗਾਂ ਬੜੀ ਚੰਗੀ ਆ ਗੱਬਣ ਨਾ ਠੰਡੀ ਠੰਡੀ ਬੜੀ ਆ ਅੱਛਾ ਗਾਂ ਨੇ 6-7 ਲੈ ਜਣੇ ਆ ਬੱਲੂ ਜੀ ਇਹ ਕਿੰਨਾ ਕਰ ਜੂ ਤੁਸੀਂ ਫਿਰ ਇਹ ਦੁੱਧ ਭਾਜੀ ਉਹ ਤੇ ਕਹਿੰਦੇ 11-12 ਕਿਲੋ ਦਿੰਦੀ ਰਹੀ ਆ ਗਾਵਾਂ ਤੁਹਾਨੂੰ ਪਤਾ 10-12 ਤੋਂ ਨਹੀਂ ਟੁੱਟਦੀ ਬਿਲਕੁਲ ਟੁੱਟਦਾ ਜਿੰਨਾ ਆਪਾਂ ਝੂਠ ਮਾਰ ਲਿਆ ਉਹਨਾਂ ਮਤਲਬ ਹੁੰਦਾ ਹੀ ਹੈ ਜੀ ਹਾਂ ਝੂਠ ਵਾਲੀ ਗੱਲ ਹੀ ਹੈ ਜੀ ਆ ਵੇਖੋ ਇਹ ਟੁੱਕੀ ਆ ਹਾਂ ਇਹ ਸੂਆ ਭਾਜੀ ਕਿਨਵਾ ਉਹ ਫਿਰ ਇਹ ਭਾਜੀ ਗਾਂ ਦਾ ਤੀਜਾ ਦੰਦ ਉਹਨੂੰ ਖੋਲ ਕੇ ਬੱਲੂ ਦੰਦੂ ਬੱਲੂ ਚੈੱਕ ਕੀਤੇ ਜੀ ਹਾਂ ਹਾਂ ਬੱਲੂ ਕੀਤੇ ਭਾਜੀ ਬੜੀ ਚੰਗੀ ਗਾਂ ਵਾ ਛੋਟਾ ਜਿਹਾ ਮੁੱਲ ਪਾਉਣਾ ਲੇਵਾ ਦੇਖੋ ਗਾਂ ਦਾ ਢਿੱਲ ਵੇਖੋ ਇਹ ਚ ਬੱਲੇ ਥੱਲੇ ਦੇ ਦੰਦ ਵੀ ਹੁੰਦੇ ਕੋ ਦੋਵੇਂ ਹੁੰਦੇ ਥੱਲੇ ਵੀ ਹੁੰਦੇ ਉੱਪਰਲੇ ਵੀ ਹੁੰਦੇ ਆ ਹੈਵੇਂ ਦੰਦ ਨਹੀਂ ਨਹੀਂ ਦੰਦ ਥੱਲੇ ਉਹਦੇ ਉੱਪਰ ਥੱਲੇ ਹੋਣੇ ਦੇ ਉੱਪਰ ਨਹੀਂ ਆਉਂਦੇ ਬੱਲੇ ਜੀ ਨਾ ਨਾ ਜੈਕ ਆ ਵੇਖੋ ਜੀ ਲੈ ਇਹਦਾ ਜਵਾਨ ਹੀ ਪਈ ਫਿਰ ਠੰਡੀ ਬੜੀ ਭਾਜੀ ਹਾਂ ਬਿਲਕੁਲ ਜੀ ਬੜੀ ਆ ਇਹ ਵੀ ਜਰਾ ਸੇਵਾ ਨਹੀਂ ਕਿਸੇ ਨੇ ਕੀਤੀ ਹਾਂ ਜੀ ਪੱਠਿਆਂ ਤੋਂ ਟੁੱਟੀ ਲੈ ਜਾ ਕਿਹਨੇ ਸਾਂਭੀ ਨਹੀਂ ਭਾਜੀ ਆ ਗੱਲ ਕੀ ਆ ਬਿਲਕੁਲ ਜੀ ਬਿਲਕੁਲ ਬਿਲਕੁਲ ਕਿਹਨੇ ਸਾਂਭੀ ਹੁੰਦੀ ਨਾ ਵੇਖ ਜੀ ਪੂਰੇ ਐ ਦੰਦ ਕੈਮ ਪੂਰੇ ਜਾਲਾ ਜੁੜਾ ਵਧੀਆ ਤੇ ਜੇ ਕਿਹਨੇ ਸਾਂਭੀ ਹੁੰਦੀ ਤੇ ਗਾਂ ਭਾਜੀ 30-35000 ਦੀ ਜੀ ਹਾਂ ਹੈਗੀ ਹੁਣ ਤੁਸੀਂ ਤੁਹਾਡਾ ਮੁੱਲ ਬਿਲਕੁਲ ਜਾਇਜ਼ ਹੋਣਾ ਦਾ ਲੈ ਅੱਛਾ ਬਿਲਕੁਲ ਨਹੀਂ ਤੇ ਭਾਜੀ ਵਰ ਇਹਦਾ ਮੁੱਲ ਕਰੋ ਭਾਜੀ ਇਹਦੇ ਮੁੱਲ ਦੋ ਜੋ ਹਾਂਜੀ ਇਹਦੇ ਮੁੱਲ ਦੋ ਜੋ ਜੇ ਅੱਜ ਦਾ ਮੁੱਲ ਹੋਰ ਜੋ ਤੇ ਜੇ ਮੈਂ ਸਵਾਗੇ ਵੇਚੀ ਤੇ ਫਿਰ ਮੁੱਲ ਨਹੀਂ ਇਹ ਚਲੀ ਜਾਣੀ ਤੇ ਮੈਨੂੰ ਪਤਾ ਤੁਸੀਂ ਚਲੀ ਜਾਣੀ ਅੱਜ ਦਾ ਮੁੱਲ 16000 ਅੱਛਾ ਤੇ ਜਦੋਂ ਸੂਬੀ 20000 ਫਿਰ 20000 ਦੀ ਵੇਚਣੀ ਆ ਹਾਂਜੀ ਅੱਜ ਕੋਈ ਲੈ ਜੇ 16000 ਦੀ 1000 ਹੋਰ ਛੱਡ ਦੋ ਚਲੋ 15000 ਰੁਪਏ ਵੱਲੋ ਜੀ 15000 ਰੁਪਏ ਦੀ ਲੈ ਜੇ ਕੋਈ ਜਿਹੜਾ ਮਰਜੀ ਵਧੀਆ ਹੈ ਜੀ 15000 ਦੀ ਲੈ ਜੇ ਕੋਈ 15000 ਦੀ ਲੈ ਜੇ ਪਤਾ ਹੀ ਹੋਰ ਉਹਨੂੰ ਰੁਪਿਆ 500 ਛੱਡਦਾ 14.5 ਦੀ ਦੇ ਦਾਂਗੇ ਨਹੀਂ ਜਦੋਂ 500 ਹੋਰ ਛੱਡ ਦੇ ਵਾਹ ਭਾਈ ਯਾਰ 14000 ਦੀ ਵੇਖੋ ਚੱਕ ਰੇ ਫੱਟੇ ਟਾਈਮ ਤੇ 10 ਕਿਲੋ ਦੁੱਧ ਵੀ ਦਿੰਦੇ ਨਜ਼ਾਰੇ ਹੀ ਬਸ ਯਾਰ ਭਾਜੀ ਜੇ ਭਾਈ ਸੂ ਫਿਰ 20 ਦੀ ਜੋ ਨਹੀਂ ਫਿਰ ਚਲੋ ਕੋਈ ਗੱਲ ਨਹੀਂ ਕੀ ਇਹ ਐ ਜਾਣੇ ਬਲੂ ਜੀ ਐ ਨਹੀਂ ਨਹੀਂ ਕੀ ਬਲਾ ਅਸੀਂ ਮੁੜ ਕੇ 22-23 ਜਾਈਏ ਕਿਤੇ 25000 ਦੀ ਬਾਬਾ ਚ ਵੇਚ ਦੇਣੀ ਹਾਂ ਇਹ ਬਿਲਕੁਲ ਜੀ ਬਿਲਕੁਲ ਸਹੀ ਗੱਲ ਆ ਬਿਲਕੁਲ ਸਾਡਾ ਸੂਲੇ ਆ ਵੀ ਜਿਹੜਾ ਸਾਡੇ ਬੂਏ ਵੜ ਗਿਆ ਨਾ ਹਾਂ ਐ ਨਿਕਲ ਨਹੀਂ ਦਿੰਦੇ ਬਸ ਵੇਖੋ ਜੀ ਜਿਹੜਾ ਬਾਈ ਦੇ ਬੂਏ ਅੰਦਰ ਵੜ ਗਿਆ ਨਿਕਲ ਨਹੀਂ ਦੇਣਾ ਉਹਨੂੰ ਕੋ ਬਜੇ ਕੱਖ ਨਾ ਬਜੇ ਹੈ ਜੀ ਬਜੇ ਚੇ ਕੱਖ ਨਾ ਬਜੇ ਦੇ ਕੇ ਤੋਰਨਾ ਦੇ ਕੇ ਤੋਰਨਾ ਮਰੀ ਮਾਲ ਪਾ ਕਰੇ ਬੋਲੇ ਜੀ ਹਾਂ ਜੀ ਹਾਂ ਜੀ ਬਾਕੀ ਪਤਾ ਗੱਲ ਕੀ ਜੀ ਕਿ ਤੁਹਾਡੇ ਚਿਹਰੇ ਹੈਗੇ ਹੱਥ ਦੇ ਅਸੀਂ ਨਹੀਂ ਕਦੇ ਇੱਥੇ ਹਿਲਦਾ ਹੀ ਨਹੀਂ ਪਰ ਪਰ ਨੂੰ ਯਾਰ 2 ਵਜੇ ਆਪਣਾ ਪੈਸੇ ਬਰਾਬਰ ਹੀ ਉਹਨਾਂ ਦੇ ਹਾਂ ਹਾਂ ਤੇ ਸਾਡੇ ਅਸੀਂ ਇਹ ਗਾਹ ਨਹੀਂ ਜਾ ਦੇਣਾ ਅਸੀਂ ਕਹਿੰਦੇ ਭਾਜੀ ਲੈ ਜਾਓ ਮਾਲ ਵਾਸਤੇ ਦੀ ਲੈ ਜਾਓ ਤੇ ਜਦੋਂ ਆਪਾਂ ਬਾਹਰੋਂ ਮਾਲ ਲੈਣਾ ਨਾ ਹਾਂਜੀ ਅਸੀਂ ਲੈ ਹੀ ਮਿੰਟ ਮਿੰਟ ਆਉਂਦੇ ਭਾਈ ਮਾਰੇ ਕਮਾ ਜਿਹੜੀ ਚੰਗੀ ਲੱਗੀ ਤੇ ਉਹ ਲੈ ਲਈ ਬਸ ਉਸ ਵੇਲੇ ਪਤਾ ਗੱਲ ਕੀ ਆ ਹਾਂਜੀ ਐਵੇਂ ਰੋਈ ਜਾਵਾਂਗੇ ਉਹਦਾ ਕੀ ਫਾਇਦਾ ਨਾ ਨਾ ਖੁਸ਼ ਰਹੋ ਰੱਬ ਦੇਣ ਰਿਹਾ ਭਾਜੀ ਕਿਹੜੇ ਭਾਜੀ ਨੰਦ ਬੰਦੇ ਬਾਬਾ ਜੀ ਯਾਰ ਇਹ ਲੈਣ ਦੇ ਕੋਈ ਗੱਲ ਨਹੀਂ ਹੈਗੀ ਭਾਈ ਦੇਖੋ ਭਾਜੀ ਗੱਲ ਪਤਾ ਕੀ ਆ ਕਈਆਂ ਨੂੰ ਕਹਿ ਦਿੰਦੇ ਤੁਹਾਡਾ ਰੇਟ ਬੜਾ ਜਾਇਜ਼ ਹੁੰਦਾ ਭਾਜੀ ਗਾਈਆਂ ਦਾ ਵੀ ਰੇਟ ਜਾਇਜ਼ ਮੱਝਾਂ ਦਾ ਵੀ ਹਾਂਜੀ ਹਾਂ ਬਾਰੇ ਵੀ ਵੀਡੀਓ ਬਣਦੀਆਂ ਨਾ ਬਣਦੀਆਂ ਛੋਟੀਆਂ ਦਾ 85-85-90 ਰੁਪਏ ਪੈਂਦਾ ਹੈਗਾ ਜੀ ਹੈਗਾ ਅਸੀਂ ਥੋੜੀ ਜੀ ਮਿਹਨਤ ਬੜੀ ਕਰਦੇ ਮਿਹਨਤ ਪੂਰੀ ਮਿਹਨਤ ਕਰਦੇ ਭਾਜੀ ਪੂਰੀ ਜਾਇਜ਼ ਰੇਟ ਝੋਟੀਆਂ ਵੇਚਣ ਵਾਲੇ ਵੀ ਲੱਗ ਗਏ 6 ਨੂੰ ਭਾਜੀ ਨਿਕਲ ਆਇਆ ਹਾਂਜੀ 8-9 ਵਜੇ ਨਾਲ ਨਿਕਲ ਆ ਬਿਲਕੁਲ ਸ਼ਾਮ ਨੂੰ ਆਪਾਂ ਚਲੋ ਐਂ ਆਪਾਂ ਕਹਿੰਦੇ ਜੀ ਦੱਬ ਕੇ ਚੱਲੇ ਕੰਮ ਤੁਹਾਡਾ ਠੀਕ ਹੈ ਵੱਡੀ ਝੋਟੀ ਜੀ ਪੂਰੀ ਵੇਖੋ ਰੇਟ ਐ ਨਹੀਂ ਮਿਲਣਾ ਬਾਈ ਨਾਲ ਕੋਲ ਜੀ ਠੀਕ ਹੈ ਜੀ ਤੇ 4 ਤਿਕ ਨੂੰ ਵੀਡੀਓ ਆਣੀ ਹੈ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਸਹੀ ਹੈ ਕਿ ਨਹੀਂ ਬੱਲੂ ਜੀ ਵੱਧ ਤੋਂ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਸ਼ੇਅਰ ਕਰੋ ਸਾਹ ਤਾਂ ਹੀ ਮੈਂ ਬੱਲੂ ਵੱਧ ਤੋਂ ਵੱਧ ਹੋਰ ਦੁਨੀਆ ਵਿੱਚ ਆਵੇ ਕਿ ਨਹੀਂ ਬੱਲੂ ਜੀ ਲਾਈਕ ਕਮੈਂਟ ਵਧੀਆ ਕਰਨਾ ਮੇਰੇ ਵੀਰ ਭਰਾ ਜਿਹਨੇ ਕਿਤੇ ਦੂਰ ਦੇਸ਼ਾਂ ਦੇ ਸਾਰੇ ਹਾਂਜੀ ਹਾਂ ਦੂਰ ਸਾਰੇ ਕਰਨਾ ਭਾਜੀ ਨੇ ਬਿਲਕੁਲ ਜੀ ਬਿਲਕੁਲ ਪਰ ਇਹ ਕਿੰਨਾ ਕੁ ਫਾਇਦਾ ਹੋ ਜਾਂਦਾ ਜੀ ਹਾਂਜੀ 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 ਕਿ ਨਹੀਂ ਜੀ ਸਾਨੂੰ ਵੀ ਇਨਸਾਨ ਹਾਂ ਸਾਨੂੰ ਫਾਇਦਾ ਸਾਰਾ ਸਾਰਾ ਦਾ ਫਾਇਦਾ ਆ ਸਾਰਾ ਦਾ ਤੁਹਾਨੂੰ ਵੀ ਉਹਨਾਂ ਨੂੰ ਭਾਜੀ ਮੈਨੂੰ ਹੈਨਾ ਜੀ ਮਾਲ ਦੇਦਾ ਆਉਂਦਾ ਜਾਂਦਾ ਰਹਿੰਦਾ ਬਿਲਕੁਲ ਜੀ ਕੋਈ ਅੱਜ ਵੀ ਘਾਟਾ ਆ ਗਿਆ ਕੋਈ ਵਾਧਾ ਆ ਗਿਆ ਹੈਨਾ ਬਿਲਕੁਲ ਜਿਹੜਾ ਬੱਲੇ ਜੇ ਮੋੜ ਮੋੜੀ ਦਾ ਨਾ ਜੇ ਅਸੀਂ ਬੱਲੇ ਤੁਹਾਡਾ ਕਿਲੋ ਖੂਨ ਵੱਜ ਜਾਂਦਾ ਬਿਲਕੁਲ ਸਹੀ ਗੱਲ ਹੈ ਜੀ
बिलकुल सही गल है बिलकुल जी बिलकुल नजारे बजे हां जी हां ऐसी रल में चली जाना काम देखो मेन गल आप कहने वधिया काम को साफ सुथरा अपन को 1.5 साल हो गए वीडियो बनाने बिलकुल बिलकुल सिर्फ कहने सामी ने वेख लो पराली नू मुंह नहीं चुकन दी सारी गर्मी नसीबी वो भाजी अभी पिंड धवान जिला गुरदासपुर तहसील बटाला चलो ठीक है सत श्री अकाल वीडियो आनी है लाइक कमेंट शेयर जरूर कर दे ठीक है जी सत श्री